ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੋ ਈਸਟ ਪੰਜਾਬ ਚੈਨਲ ਦੇਖ ਰਹੇ ਨੇ ਮੇਰਾ ਔਰ ਕੈਮਰਾਮੈਨ ਬਾਦਲ ਦੇ ਨਾਲ ਅਜੇ ਸਿੰਘ। ਅੱਜ ਗੱਲ ਕਰਾਂਗੇ ਕੁਝ ਐਸੈਂਸ਼ੀਅਲ ਸੇਫਟੀ ਅਸੈਸਰੀਜ਼ ਦੀ ਜੋ ਸ਼ੂਟਿੰਗ ਦੇ ਵਿੱਚ ਆਪਾਂ ਸਾਰੇ ਅਕਸਰ ਇਗਨੋਰ ਕਰ ਦਿੰਦੇ ਹਾਂ। ਵੀ ਹੈਵ ਦਿਸ ਈਅਰ ਮਫਸ ਫਰੋਮ ਬਰੇਟਾ, ਸੋ ਥੀਸ ਆਰ ਵੈਰੀ ਐਸੈਂਸ਼ੀਅਲ ਤਾਂ ਕਿ ਆਪਣੀ ਹੀਅਰਿੰਗ ਨੂੰ ਪ੍ਰੋਟੈਕਟ ਕੀਤਾ ਜਾ ਸਕੇ। ਐਂਡ ਦੈਨ ਇੱਥੇ ਸਾਡੇ ਕੋਲ ਵੀ ਹੈਵ ਦਿਸ polycarbonate glasses. This is also from Beretta and it is second है Beretta ਦੀਆਂ ਆਈ ਗਲਾਸਿਸ, ਚਾਹੇ ਤੁਸੀਂ ਇਹਨੂੰ ਚਸ਼ਮਾ ਕਹਿ ਲਓ। ਇਟ ਇਜ਼ ਅ ਵੈਰੀ ਐਸੈਂਸ਼ੀਅਲ ਅਸੈਸਰੀ ਫॉर ਆਈ ਪ੍ਰੋਟੈਕਸ਼ਨ। ਤੁਸੀਂ ਕਿਸੇ ਵੀ ਗੋਰੇ ਦੀ ਅਗਰ ਵੀਡੀਓ ਦੇਖੋਗੇ ਤਾਂ ਕੋਈ ਵੀ ਬੰਦਾ ਬਿਨਾਂ ਆਈ ਸੇਫਟੀ ਕੋਈ ਵੀ ਸ਼ੂਟਿੰਗ ਨਹੀਂ ਕਰੂਗਾ। ਆਪਾਂ ਇਸ ਦੇ ਵੱਲ ਧਿਆਨ ਨਹੀਂ ਦਿੰਦੇ, ਆਪਾਂ ਨੂੰ ਬਹੁਤ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ। ਅੱਗੇ ਫਰਦਰ ਮੈਂ ਤੁਹਾਨੂੰ ਦਿਖਾਉਣਾ ਹੈਗਾ the other things. I'll also mention the prices with each accessory that we use. Most of them have been imported either from America or Canada. ਇਹਦੇ ਵਿੱਚ ਬਰੇਟਾ ਜਿਹੜਾ ਹੈਗਾ 5 ਟਿਨ ਹੈਗਾ। ਦਿਸ ਇਜ਼ ਦਾ ਚੀਕ ਪੈਡ। ਇਹ ਗਨ ਦੇ ਬੱਟ ਦੇ ਉੱਪਰ ਇਸ ਤਰੀਕੇ ਨਾਲ ਲੱਗ ਜਾਂਦਾ ਔਰ ਵੈਨ ਵੀ ਸ਼ੂਟ ਤਾਂ ਇਹ ਅਕਸਰ ਤੁਸੀਂ ਦੇਖਿਆ ਹੋਊਗਾ ਜਿਹੜੇ ਸ਼ੂਟਰਸ ਹੈਗੇ ਉਹ ਐਕਸਪੀਰੀਅੰਸ ਕਰਦੇ ਹੈਗੇ ਉਹਨਾਂ ਦੇ ਇੱਥੇ ਚੀਕ ਤੇ ਬਰੂਜ਼ਸ ਆ ਜਾਂਦੇ ਆ। ਸੋ ਦਿਸ ਚੀਕ ਪੈਡ ਵਿਲ ਹੈਲਪ prevent those bruises and it's a very little and very ਕਹਿ ਲਓ useful ਜਿਹੜਾ ਹੈਗਾ whatever word we use for it.